साहिब श्री गुरु ग्रंथ साहिब जी की गोद विच बैठ के खालसा राज की स्थापना करने वाले उस जरनैल जिसका जीवन काल भी विलखण, जिसकी शहादत भी विलखण, जिसके कारनामे भी विलखण, बाबा बंदा सिंह बहादुर जी नूं समर्पित समुची साध संगत जी, वाहेगुरु जी का खालसा, वाहेगुरु जी की फतेह। कोशिश करूंगा कि 5-7 मिनट दे विच इह जो तीन शख्सियतां साडे सिख समाज दे विच होईआं ने, बाबा बंदा सिंह बहादुर, उस तो बाद संत जरनैल सिंह जी खालसा पिंडरांवाले, ते अजोके समय विच हिंदुस्तान की सरकार अते पंजाब की सरकार के सामने बेबाक तौर पर एक विरोधी धिर का रोल अदा कर रहे सरदार सिमरनजीत सिंह मान। सो मैं थोड़े समय में इसका कंपैरिजन करना चाहूंगा कि बाबा बंदा सिंह बहादुर एक बैरागी बंदा, एक साधारण व्यक्ति, एक साधारण परिवार के विच, एक साधारण परिवार दे विच पैदा हो के शरीरक तौर ते, जज्बाती तौर ते, एक नौजवान, फुर्तीला नौजवान, शिकार खेड़दा, हिरनी दा शिकार कर लैंदा, विचे पेट दे विचों बच्चे निकल आउंदे ने, उदास हो जांदा, बैरागी बन जांदा, अगर नास दे बस पै जाता, अगर ना तो रिधिया सिद्धियां दे दिंदा ते अपना डेरा बना के बह जाता। जदों गुरु गोबिंद सिंह जी महाराज नू पता लगता कि एक काबल नौजवान रस्ते तो भड़किया हुआ नौजवान कितने बैठा गोदावरी दे विच, तां दशमेश पिता के चरणों की जो शोह मिलती है तां वह बंदा सिंह बहादुर बन जाता। असी वेख रहे हां इन सीक्वेंस विच वेखण दी लोड़ है। जदों फिर पंजाब दे विच 5 तीर ते 25 सिंघां दा जत्था लैके पंजाब नूं जांदा, जिधर जांदा बाबा गाह पाई जांदा, दुश्मनां दा नाश करी जांदा, चाहे ओह समाणा होए, सदौरा होए, सरहंद होए, फतेह करके खालसे दा राज स्थापित कर दिंदा। इह विलखण है। इह गल वक्खरी है कि जदों फरकसीर दा समा आया तां बाबा बंदा सिंह बहादुर नूं फिर कैद करके जिस तरह दे नाल शहादत होई, उसके बच्चे का जिगर कट के उसके मूंह विच पाया गया, जमूरां दे नाल मांस नोचिया गया। हुण ही सिंह साहब पहला बोल रहे सन प्रभ शरणवीर सिंह असमाना नौजवान जिहड़ा होया उन्हां दी शहादत, यह बाबा बंदा सिंह बहादुर की उस कुरबानी का जज्बा है खालसे दे विच। चाहे वह मुगलों दियां जमूरां सी, चाहे वह फिर वह KPS गिल दे जमूरे सन, खालसे नूं कदे इहदा दर्द महसूस नहीं होया। ते मैं जदों फिर संत जरनैल सिंह जी खालसा पिंडरांवाले बारे देखदा, एक साधारण परिवार दे विच पैदा होए, एक खालसे की संपर्दा दे विच उन्होंने गुरमत का ज्ञान सिखिया, सहजे सहजे उहदे मुखी बन गए। पर ज्यों ही पंथ दे उत्ते पीर पई तां जिस कदर उन्होंने हिंदुस्तान की सरकार नूं चने चबाए, यह एक कंपैरिजन है। ते जिस तरह शहादत प्राप्त कीती ते हिंदुस्तान की सरकार दे शरेआम सामने हुण तां आपां सारा कुछ जाण चुके हां कि किस तरह महापुरश अरदास करके गोलियां चलाउंदे जदों निशान साहब कोले आउंदे हन, पता है के मूहरे तोपा टैंकां दे गोले वज रहे हन, ते उन्होंने खिड़े मथे शहादत प्राप्त की। पर जमूरां दे नाल नौचण वाली गल सीक्वेंस दे विच लैके आईए तां फिर जदों सरदार सिमरनजीत सिंह मान नूं इन्होंने जेल दे विच बंद रखिया तां उहदे भी नौ इन्हां ने जमूरां दे नाल खिंचे, पर ओह भी इंसान अज गुरु की कृपा दे नाल हिंदुस्तान की अख विच अख पा के कहिंदा कि असी जय माता जय भारत माता नहीं कहनी,
असि तुहाडा योगा नहीं करना, साडे उत्ते खालसे दी बख्शिश है। असि खालिस्तान दी स्थापना तक दा अपना सफर मिथिया होया है। सो अज जो असि बाबा बंदा सिंह बहादुर की गल करते हैं तो सानू इस जेहन दे विच रखना चाहिए है कि असि लंगर छकन नहीं आए, असि जलेबियां दे पकवान छकन नहीं आए, असि रिद्धियां सिद्धियां वाले इन्हां अजकल दे पखंडियां दी चुंगल दे विच फसण नहीं आए, सगों के साडे अंदर जो खालसा राज स्थापित करन दी, जो खालिस्तान स्थापित करन दी तमन्ना है, असि ओहदी ऊर्जा लैण आए हां, ओहदी खुराक लैण आए हां। अज दा दिन जे मैं अमेरिका की गल कर लवां, तुहाडे अपने मैलकम एक्स जदों ब्लैक रेवोल्यूशन आया उन्होंने एक गल पते दी कही, कहिंदे इफ यू डोंट स्टैंड फॉर एनीथिंग यू विल इफ यू डोंट स्टैंड फॉर समथिंग यू विल फॉल फॉर एनीथिंग, कि अगर तुसी अपने हकां लई नहीं खड़दे, अगर तुसी अपने जज्बातां दा दी कदर करदे आ, अकाल तख्त साहिब तों आए हुए उस हुक्मनामे ऐलाननामे प्रति सुहिरद नहीं, ਤਾਂ ਇਹ ਕਹਿ ਲਓ ਕਿ ਤੁਸੀਂ ਕਿਸੇ ਦੇ ਵੀ ਪੈਰਾਂ ਤੇ ਡਿੱਗ ਸਕਦੇ ਹੋ ਕਿ ਇਹ ਕੋਈ ਜ਼ਿੰਦਗੀ ਖਾਲਸਿਆਂ ਦੀ ਨਹੀਂ ਹੈ। 10 ਅਪ੍ਰੈਲ 2015 ਨੂੰ ਚੱਬੇ ਦੀ ਧਰਤੀ ਉੱਤੇ ਪੰਜਾਬ ਅਤੇ ਹਿੰਦੁਸਤਾਨ ਦੀ ਸਰਕਾਰ ਨੂੰ ਇੱਕ ਚੈਲੰਜ ਦੇ ਕੇ ਖਾਲਸਾ ਪੰਥ ਨੇ ਸਰਬੱਤ ਖਾਲਸਾ ਕੀਤਾ। ਕੌਮ ਦੇ ਸਰਮੋਰ ਜਰਨੈਲ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਣਾਇਆ ਗਿਆ। ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਹੋਣਾਂ ਨੂੰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਐਕਟਿੰਗ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਬਣਾਇਆ ਗਿਆ। ਇਸ ਤੋਂ ਇਲਾਵਾ ਭਾਈ ਬਲਜੀਤ ਸਿੰਘ ਦਾਦੂਵਾਲ ਹੋਣਾਂ ਨੂੰ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ ਅਤੇ ਭਾਈ ਅਜਨਾਲਾ ਸਿੰਘ ਸਾਹਿਬ ਨੂੰ ਕੇਸਗੜ੍ਹ ਸਾਹਿਬ ਦੇ ਮੈਦਾਨ ਦੇ ਕੇਸਗੜ੍ਹ ਸਾਹਿਬ ਦੇ ਜਥੇ। ਹੁਣ ਮੈਂ ਕਿਉਂ ਇਹ ਤੁਹਾਨੂੰ ਦੁਹਰਾ ਰਿਹਾ, ਕਿਉਂਕਿ ਮੈਂ ਵੇਖ ਰਿਹਾ ਕਿ ਪੰਥ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਦੁਬਦਾ ਦੇ ਵਿੱਚ ਪੈ ਜਾਂਦਾ, ਪੰਥ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਸਰਕਾਰੀ ਪ੍ਰਾਪੋਗੰਡੇ ਦੀ ਮਸ਼ੀਨਰੀ ਦਾ ਸ਼ਿਕਾਰ ਹੁੰਦਾ। ਇੱਥੇ ਬਹੁਤ ਸਾਰੇ ਲੋਕ ਨੇ ਜੋ ਤੁਹਾਨੂੰ ਭੰਬੜ ਭੂਸੇ ਵਿੱਚ ਪਾਉਂਦੇ ਨੇ, ਪਰ ਇੱਕ ਹੈਸ਼ਟੈਗ ਲਾ ਕੇ ਚੱਲੋ ਆ, ਸਾਡੇ ਕੁਝ ਯੂਥ ਵੀ ਬੈਠੇ ਨੇ, ਮੈਂ ਯੂਥ ਨੂੰ ਜ਼ਰੂਰ ਕਹੂੰਗਾ ਕਿ ਲੈਟਸ ਹੈਵ ਅ ਹੈਸ਼ਟੈਗ ਫ੍ਰੀ ਖਾਲਿਸਤਾਨ ਹੈਸ਼ਟੈਗ, ਨਥਿੰਗ ਐਲਸ, ਸਾਨੂੰ ਵਿੱਚ ਵਿਚਾਰਾ ਕੋਈ ਨਹੀਂ ਚਾਹੀਦਾ। ਅਸੀਂ ਖਾਲਿਸਤਾਨ ਦੀ ਪ੍ਰਾਪਤੀ ਤੱਕ ਆਪਣੇ, ਕਿਉਂਕਿ ਜੇ ਅਸੀਂ ਨਹੀਂ ਰਹਿੰਦੇ ਸੋ ਵੱਟ ਇੱਥੇ ਮੱਸਿਆ ਲੱਗਣੋਂ ਨਹੀਂ ਹਟ ਜਾਣੀ। ਜੇ ਆ ਜੋ ਅੱਜ ਤੁਹਾਨੂੰ ਇੱਥੇ ਪਿੱਛੇ ਲੀਡਰ ਦਿਸਦੇ, ਜੇ ਇਹਨਾਂ ਦੀਆਂ ਜ਼ਿੰਦਗੀਆਂ ਵੀ ਓਵਰ ਹੋ ਗਈਆਂ ਫਿਰ ਵੀ ਕੋਈ ਨਹੀਂ, 2017 ਦੇ ਵਿੱਚ ਜੇ ਗੱਲ ਨਹੀਂ ਬਣਦੀ 2022 ਚ ਬਣ ਜਾਏਗੀ, ਜੇ 22 ਚ ਨਹੀਂ ਬਣਦੀ 2029 ਵਿੱਚ ਬਣ ਜਾਏਗੀ, ਪਰ ਜਦੋਂ ਵੀ ਕਿਤੇ ਬਣਨੀ ਹੈ ਗੱਲ ਖਾਲਿਸਤਾਨ ਦੀ ਬਣਾਉਣੀ ਹੈ। ਇਸ ਤੋਂ ਘੱਟ ਅਸੀਂ ਨਾ ਥੱਲੇ ਕਦੇ ਪਿੱਛੇ ਹਟੇ ਹਾਂ ਤੇ ਨਾ ਹੀ ਖਾਲਸਾ ਪੰਥ ਨੇ ਹਟਣਾ ਹੈ। ਅਗਰ ਸੰਤ ਰਾਮ ਉਦਾਸੀ ਨੇ ਨਾ ਇੱਕ ਵਾਰੀ, ਹੁਣ ਸੰਤ ਰਾਮ ਉਦਾਸੀ ਨੂੰ ਤੁਸੀਂ ਸਾਰੇ ਜਾਣਦੇ ਹੋ, ਮਜ਼ਦੂਰਾਂ ਦੇ ਹੱਕ ਦੇ ਵਿੱਚ ਬੜੀ ਜ਼ਬਰਦਸਤ ਉਹਨਾਂ ਨੇ ਕਾਵਿ ਭੂਮਿਕਾ ਨਿਭਾਈ ਹੈ, ਪਰ ਉਹਦੇ ਉੱਤੇ ਵੀ ਇਹਨਾਂ ਚੀਜ਼ਾਂ ਦਾ ਅਸਰ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦਾ। ਉਹ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਬ ਨੂੰ ਤੋਰਿਆ ਨਾ, ਉਹਨੂੰ ਕਹਿੰਦੇ ਕਿ ਤੈਨੂੰ ਡੀਕ ਦੀ ਗੜੀ ਗੁਰਦਾਸ ਨੰਗਲ ਜਿਉਂ ਸੀ ਡੀਕ ਦਾ ਮੈਨੂੰ ਚਮਕੌਰ ਸਿੰਘਾ। ਭਾਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਨੂੰ ਤੋਰਿਆ, ਇਸ ਕਰਕੇ ਨਹੀਂ ਸੀ ਤੋਰਿਆ ਵੀ ਤੂੰ ਹੁਣ ਬਾਦਸ਼ਾਹ ਬਣ ਜਾਏਗਾ ਜਾਂ ਕੁਛ, ਇਹ ਦੱਸ ਕੇ ਤੋਰਿਆ ਸੀ ਕਿ ਤੇਰਾ ਜਿਹੜਾ ਰਸਤਾ ਹੈ ਇਹ ਵਿਖੜਾ ਹੈ, ਇਹ ਸ਼ਹਾਦਤ ਦਾ ਰਸਤਾ ਹੈ, ਤੇ ਉਸ ਨੂੰ ਸਵੀਕਾਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੰਗਾਂ ਲੜੀਆਂ ਅਤੇ ਫਤਿਹ ਹਾਸਲ ਕੀਤੀ। ਅੱਜ ਸਾਡੇ ਸਾਹਮਣੇ ਹੈ, ਸਾਡੇ ਸਾਹਮਣੇ 2017 ਦੀ ਇਲੈਕਸ਼ਨ ਹੈ ਖਾਲਸਾ ਜੀ, 2017 ਦੇ ਵਿੱਚ ਤੁਸੀਂ ਵੋਟ ਪਾਉਣੀ ਹੈ। ਇਹ ਫੈਸਲਾ ਤਾਂ ਵੋਟਰਾਂ ਦਾ ਹੈ, ਪਰ ਉਹਨਾਂ ਦੇ ਸਾਹਮਣੇ ਇੱਕ ਕਲੀਅਰ ਕੰਟਰਾਸਟ ਹੈ। ਇੱਕ ਪਾਸੇ ਹਿੰਦੂਤਵੀ ਤਾਕਤਾਂ ਨੇ ਤੇ ਇੱਕ ਪਾਸੇ ਖਾਲਸਾ ਰਾਜ ਦੀ ਸਥਾਪਨਾ ਕਰਨ ਵਾਲੀ ਪਾਰਟੀ ਹੈ।
ਸਾਨੂੰ ਕਿੱਧਰ ਜਾਣਾ ਚਾਹੀਦਾ ਹੈ। ਦਿਸ ਇਟਸੈਲਫ ਇਜ਼ ਅ ਰੈਫਰੈਂਡਮ। ਅੱਜ ਅਸੀਂ ਰੈਫਰੈਂਡਮਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਟ੍ਰੈਡੀਸ਼ਨਲ ਰਾਜਨੀਤਿਕ ਲੋਕ ਨੇ, ਟ੍ਰੈਡੀਸ਼ਨਲ ਪਾਰਟੀਆਂ ਨੇ ਤੁਹਾਡੇ ਇਸ ਮੁਲਕ ਦੇ ਵਿੱਚ ਵੀ, ਜੇ ਟਰੰਪ ਅੱਗੇ ਆਇਆ ਬਿਕਾਜ਼ ਜਿਹੜੇ ਟ੍ਰੈਡੀਸ਼ਨਲ ਰਾਜਨੀਤਿਕ ਲੋਕ ਸਨ ਉਹ ਲੋਕਾਂ ਨੂੰ ਭੰਬੜ ਭੂਸੇ ਵਿੱਚ ਪਾਉਂਦੇ ਸਨ। ਅਗਰ ਅੱਜ ਯੂਕੇ ਦੇ ਵਿੱਚ ਲੀਵ ਦੇ ਹੱਕ ਦੇ ਵਿੱਚ ਰੈਫਰੈਂਡਮ ਆਇਆ ਤਾਂ ਕਿਉਂਕਿ ਜਿਹੜੀ ਇਸਟੈਬਲਿਸ਼ਮੈਂਟ ਸੀ, ਜਿਹੜਾ ਰਵਾਇਤੀ ਰਾਜਨੀਤਿਕ ਲੋਕ ਸਨ ਜਿਹੜੇ ਲੋਕਾਂ ਨੂੰ ਰਾਜਨੀਤੀ ਦੇ ਭੰਬੜ ਭੂਸੇ ਵਿੱਚ ਪਾ ਕੇ ਰਾਜ ਕਰਦੇ ਹਨ, ਉਹਨਾਂ ਨੂੰ ਡਿਫਾਈ ਕਰਨ ਦੇ ਖਿਲਾਫ ਵੋਟ ਹੈ। ਸੋ ਅੱਜ ਸਮਾਂ ਹੈ ਕਿ ਪੰਜਾਬ ਦੇ ਵਿੱਚ ਇਹ ਜੋ ਸੁਖਬੀਰ ਬਾਦਲ ਜਾਂ ਕੈਪਟਨ ਦਾ ਲਾਣਾ ਜਾਂ ਕੋਈ ਹੋਰ ਹੋਵੇ, ਅਗਰ ਤੁਹਾਨੂੰ ਭੰਬੜ ਭੂਸੇ ਵਿੱਚ ਪਾ ਕੇ, ਅਗਰ ਸ਼ਬਦ ਬਾਗ ਦਿਖਾ ਕੇ ਤੁਹਾਤੋਂ ਰਾਜ ਦੀਆਂ ਕੁੰਜੀਆਂ ਮੰਗਦਾ ਹੈ ਤਾਂ ਉਹਨਾਂ ਨੂੰ ਸਿੱਧਾ ਦੱਸ ਦਿਓ ਕਿ ਅਸੀਂ ਖਾਲਿਸਤਾਨ ਲਈ ਵੋਟ ਪਾਉਣੀ ਹੈ, ਇਸ ਤੋਂ ਘੱਟ ਅਸੀਂ ਹੋਰ ਕੋਈ ਹੋਰ ਵੋਟ ਨਹੀਂ ਪਾਉਣੀ। ਬਸ ਇੰਨੇ ਹੀ ਲਫ਼ਜ਼ ਕਹਿੰਦਾ ਹਾਂ ਮੈਂ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਇੰਟਰਨੈਸ਼ਨਲ ਸੁਸਾਇਟੀ ਦੇ ਸਾਰੇ ਪ੍ਰਬੰਧਕਾਂ ਦਾ, ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ ਅਤੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ USA ਭਾਈ ਸਰਬਜੀਤ ਸਿੰਘ ਕੁਲਾਰ, ਇੱਥੋਂ ਦੇ ਪ੍ਰਧਾਨ ਨੇ ਸਾਡੇ ਸਰਬਜੀਤ ਸਿੰਘ ਹੋਰੀ, ਕਨਵੀਰ ਸਰਦਾਰ ਬੂਟਾ ਸਿੰਘ, ਇਸ ਦੇ ਨਾਲ ਨਾਲ ਜੋਗਾ ਸਿੰਘ ਜੋਸ਼ੀ, ਇਹ ਸਾਰੇ ਵੀਰ ਤੁਹਾਡੇ ਨੁਮਾਇੰਦੇ ਹਨ ਉਸ ਖਾਲਿਸਤਾਨ ਦੀ ਪਾਰਟੀ ਲਈ। ਦੇਅਰ ਇਜ਼ ਨਥਿੰਗ ਬਿਟਵੀਨ। ਅਗਰ ਤੁਹਾਨੂੰ ਕੋਈ ਆ ਕੇ ਕਹਿੰਦਾ ਹੈ ਨਾ ਕੋਈ ਸਮਥਿੰਗ ਬਿਟਵੀਨ ਹੈ ਤਾਂ ਉਹ ਬਿਲਕੁਲ ਸਰਕਾਰੀ ਪ੍ਰੋਪੋਗੰਡੇ ਤੋਂ ਬਚੋ। ਇਹ ਪਾਰਟੀ ਖਾਲਿਸਤਾਨ ਲਈ ਕੰਮ ਕਰਦੀ ਆ, ਖਾਲਿਸਤਾਨ ਲਈ ਜਦੋਂ ਤੁਸੀਂ ਕੰਮ ਕਰਦੇ ਹੋ ਇੱਕ ਸੀਕੁਐਂਸ ਹੈ। ਜੇ ਅਸੀਂ ਸ਼੍ਰੋਮਣੀ ਕਮੇਟੀ ਦੀ ਚੋਣ ਲੜਨੀ ਹੈ ਤਾਂ ਸਾਨੂੰ ਖਾਲਸਾ ਪੰਥ ਦਾ ਜੋ ਵਿੱਤ ਹੈ, ਜੋ ਖਾਲਸਾ ਪੰਥ ਦੀ ਮਾਈਂਡ ਹੈ, ਉਹ ਸਾਨੂੰ ਚਾਹੀਦੀ ਹੈ। ਜੇ ਅਸੀਂ ਅਸੈਂਬਲੀ ਦੀ ਚੋਣ ਲੜਦੇ ਹਾਂ ਤਾਂ ਇਸ ਕਰਕੇ ਕਿਉਂਕਿ ਯੂਨਾਈਟਿਡ ਨੇਸ਼ਨ ਦੇ ਵਿੱਚ ਅਸੈਂਬਲੀ ਦੇ ਵਿੱਚ ਪਾਸ ਹੋਇਆ ਖਾਲਿਸਤਾਨ ਦਾ ਮਤਾ ਤੁਹਾਡੇ ਲਈ ਦਰਵਾਜ਼ੇ ਖੋਲ ਰਿਹਾ ਹੈ। ਅਲਟੀਮੇਟ ਮੰਜ਼ਿਲ ਉਹੀ ਹੈ ਕਿ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ ਜ਼ਿੰਦਾਬਾਦ।